दंद भी लगे हुए क्या बात है देख सकते बाकी देख सकते हो भी 4500 रुपए का भी 4500 रुपए का क्या बात है ना। नीचे भी अपने लगे हुए ने एक्वेरियम कितने सोहने लगते पे ने यार है ना। हर एक एक्वेरियम देखो कितना सोहना डेकोरेशन की गई है आ पाइया ने सारी फीड वगैरह हाँ जी सत श्रीकाल जी सारे ने आई होप कि सारे ने वधिया होवोंगे असीं बहुत ज़्यादा वधिया वा गाइज़। अज तुहानूं असीं लैके आए हैं लुधियाने की नंबर वन शॉप के उत्ते फिश पैराडाइज से अपने तुसीं पिछे देख ही रहे होवोंगे बहुत वधिया वधिया प्रकार के अपने कोल है ना मच्छियां ते मिल जांदियां ने है ना ते ब्रांडेड ने हर एक जिहड़ी चीज़ां तुहानूं इत्थे मिल जाणियां उह तुहानूं लुधियाने शहर दे विच कितों नहीं मिलनी हैगी। ते मेरे नाल इस टाइम जुड़े ने पवनदीप वीरा है ना ते वीरे की हाल चाल ने अपने बहुत वधिया वीर दा नेचर है ना ते वीरे आपां नूं ना अज सारी नॉलेज दे दिओ आपां ने बहुत शौकी भरा जिहड़े हैगे ने उह मच्छियां पालन दे हैगे ने अपने पंजाबी भरा जा जे किसी ने भी पालनी तुसीं पाल सकदे हो ते अपने इहदे आपां नूं है ना फायदे ही बहुत ज़्यादा ने जिद्दां अजकल बंदे काफ़ी डिप्रैशन दे विच जा रहे ने उह मतलब इह रख सकते हैं है ना फिश वगैरह मतलब काफ़ी बेनीफिट्स ने आपां मच्छियां रखण दे ते बाकी वीडियो ने आपां नूं सारा कुछ दसणगे ते वीडियो ने आपां वीरे करिए स्टार्ट फिर चलो करते हैं स्टार्ट भी अपन सब तो पहले फिर हम आपको की दिखाऊंगे जिदा हम आपको स्टार्टिंग छोटी तो करो छोटी मच्छी जी अपनी बहुत डिमांडेबल होंगी है ना मतलब लो प्राइस तो आप करते हैं तो आप सब तो पहले आप अगे आने है ना देख सकते हो एक बार शॉप विजिट करो यार किड्डी सोहनी है इतने एक्वेरियम वगैरह हर एक तरह के पेड़ ने इधरले पास है ना तो वीर उन्होंने ब्रदर भी नाल ही होंगे ने शॉप से तो आप इधरले पास देखते हैं फीड सारा कुछ डेकोरेशन का समान भी सारा कुछ आपको मिल जूगा तो चलो भी आप चलते हैं है ना अगे तो वीर उन्हें आपको सारा विजिट करवाएंगे कली कली चीज़ जिन्ना भी होंगे अपना सारा फिश वगैरह का तो की अपनी स्टार्टिंग होंगी है तो सब तो पहले भी दिखाओ आपको की दिखाओगे है ना ओके सारी अलग अलग वरायटी एवली हैगी तो अपन भी प्राइस दसो छोटी जी आवली देख सकते हो है ना आवली फिश का प्राइस दसो आप 80 ਦਾ ਪੇਅਰ 40 ਦਾ ਪੇਅਰ ਠੀਕ ਆ ਮਤਲਬ ਸਾਈਜ਼ ਦੇ ਹਿਸਾਬ ਨਾਲ ਵੀਰੇ ਹਨਾ ਜੇ ਆਪਾਂ 40 ਤੋਂ ਸਾਡੇ ਕੋਲ ਪੇਅਰ ਸ਼ੁਰੂ ਹੋ ਜਾਂਦੇ ਤੇ ਬਰੀਡ ਕਿਹੜੀ ਹੈ ਵੀਰੇ ਇਹ अपना स्लो ग्रुप ते फास्ट ग्रुप दा की अंतर हुंदा ਫ੍ਰੈਂਡਲੀ ਹੁੰਦੀਆਂ ਨੇ ਥੋੜੀਆਂ ਜੀਆਂ ਅਗਰੈਸਿਵ ਵਿੱਚ ਹੁੰਦੀਆਂ ਹਾਂਜੀ ਉਹਦਾ ਗਰੁੱਪ ਹੀ ਲੱਗ ਗਿਆ ਉਹਦੇ ਤੁਹਾਨੂੰ ਵੱਡੇ ਸਾਈਜ਼ ਵੀ ਦਿਖਾਣੇ ਆ ਅੱਗੇ ਪ੍ਰੋਪਰ ਜਿਹਦਾ ਪਤਾ ਲੱਗ ਜਾਏਗਾ ਵੀ ਕੀ ਇਹਨੂੰ ਨੇਚਰ ਨੂੰ ਕਹਿੰਦੇ ਆ ਅਸੀਂ ਇਹਨਾਂ ਦੀ ਬਰੀਡ ਨੂੰ ਹਾਂਜੀ ਹਾਂਜੀ ਜਿਹੜੀ ਜਿਹੜੀ ਆਪਾਂ ਤੇ ਚੱਲ ਸਕਦੀ ਅਸੀਂ ਉਹੀ ਗਾਈਡ ਕਰਕੇ ਦਿੰਨੇ ਆ ਤੇ ਕਸਟਮਰ ਕੋਲ ਜਿੰਨਾ ਕੋਲ ਹੁੰਦੇ ਆ ਉਹਨਾਂ ਨੂੰ ਉਹੀ ਸਮਝ ਕੇ ਦੇਣੇ ਆ ਫਿਰ ਠੀਕ ਹੈ ਵੀਰੇ ਤੇ ਆਪਾਂ ਨੂੰ ਸਭ ਤੋਂ ਪਹਿਲਾਂ ਸਲੋ ਬਰੀਡ ਵਾਲੀ ਦਿਖਾਓ ਹਨਾ ਇਹ ਸਲੋ ਦੇਖੋ ਹਾਂਜੀ ਸਲੋ ਬਰੀਡ ਦੇ ਵਿੱਚ ਆਪਾਂ ਨੂੰ ਦੇਖੋ ਯਾਰ ਕਿੰਨੀ ਸੋਹਣੀ ਸੋਹਣੀ ਆ ਹਨਾ ਕਿਊਟ ਜਿਹੀਆਂ ਫਿਸ਼ਾਂ ਮਿਲਦੀਆਂ ਪਈਆਂ ਨੇ ਥੱਲੇ ਗੋਲਡ ਫਿਸ਼ ਕਾਮਨ ਜਿਹੜੀ ਆ ਦੇਖੋ ਯਾਰ ਗੋਲਡ ਫਿਸ਼ ਸਾਰੀ ਜਿਹੜੀ ਕਾਮਨ ਬਹੁਤ ਜ਼ਿਆਦਾ ਸੇਲ ਹੁੰਦੀ ਆ ਤੇ ਵੀਰੇ ਇਹਦਾ ਪੇਅਰ ਕਿੰਨੇ ਦਾ
80-90 ਦਾ ਪੇਅਰ ਆ ਦੇਖੋ ਆਪਾਂ ਨੂੰ 80-90 ਰੁਪਏ ਦੇ ਵਿੱਚ ਇਹ ਵਾਲਾ ਪੇਅਰ ਜਿਹੜਾ ਹੈਗਾ ਮਿਲ ਜੂਗਾ ਹਨਾ ਤੇ ਆਪਾਂ ਥੋੜਾ ਜਿਹਾ ਹੋਰ ਅੱਗੇ ਆਨੇ ਆ ਤੇ ਵੀਰੇ ਇਹਦਾ ਕੀੜਾ ਵਾ ਇਹ ਆਈ ਬਬਲ ਆਈ ਆ ਨਾ ਇਹ ਚਾਹੀਦਾ ਸ਼ੁਭਨਕਿਨ ਕੈਲੀਕੋ ਜਿਹੜੀ ਆ ਇੰਪੋਰਟੈਂਟ ਓਕੇ ਤੇ ਵੀਰੇ ਇਹਦਾ ਪ੍ਰਾਈਸ ਕੀ ਆ ਵਨ ਪੇਅਰ ਦਾ 300 ਦਾ ਪੇਅਰ 300 ਦਾ ਪੇਅਰ ਠੀਕ ਆ ਵੀਰੇ ਤੇ ਆ ਦੇਖੋ ਯਾਰ ਆਪਾਂ ਇਧਰਲੇ ਪਾਸੇ ਆਨੇ ਆ ਇਹ ਸਾਰੀ ਸਲੋ ਸਲੋ ਆ ਹੁੰਦਾ ਤੇ ਸਲੋ ਤੇ ਮੀਡੀਅਮ ਕੀ ਬਾਤ ਹੈ ਮੀਡੀਅਮ ਤੇ ਸਲੋ ਜੁਆਇਨ ਹੋ ਸਕਦੇ ਆ ਆਪਸ ਦੇ ਵਿੱਚ ਤੇ ਫਾਸਟ ਮੀਡੀਅਮ ਵੀ ਹੋ ਸਕਦੇ ਸਰ ਬਾਕੀ ਜਿਹੜੇ ਪੁਰਾਣੇ ਕਸਟਮਰ ਹੁੰਦੇ ਉਹਨਾਂ ਨੂੰ ਪਤਾ ਹੀ ਹੁੰਦਾ ਕਿਵੇਂ ਕਿਹੜੀ ਰੱਖਣੀ ਹੈ ਹਾਂਜੀ ਜਿਹੜੇ ਨਹੀਂ ਪਤਾ ਉਹਨਾਂ ਨੂੰ ਅਸੀਂ ਫਿਰ ਆਪ ਗਾਈਡ ਕਰਦੇ ਹਾਂ ਕਿਹੜੀ ਕਿਹਦੇ ਨਾਲ ਰਹੇਗੀ ਤੇ ਕਿਹੜੀ ਕੀ ਖਾਏਗੀ ਉਸ ਦੇ ਹਿਸਾਬ ਨਾਲ ਫੀਡ ਹਾਂਜੀ ਫਿਰ ਉਹ ਅਸੀਂ ਦੱਸਦੇ ਆ ਕੀ ਬਾਤ ਹੈ ਤੇ ਆਪਾਂ ਹੁਣ ਅਗਲੇ ਪਾਸੇ ਦੇਖ ਰਹੇ ਸੀਗੇ ਆਪਾਂ ਨੂੰ ਇਹ ਵਾਲਾ ਕੇਰੀਅਮ ਕਿੰਨੇ ਵੱਡੇ ਸਾਈਜ਼ ਦੇ ਵਿੱਚ ਆ ਹਨਾ ਤੇ 5 ਫੀਟ ਦਾ ਵਾ ਤੇ ਵੀਰੇ ਇਹਦਾ ਪ੍ਰਾਈਸ ਕੀ ਆਪਾਂ ਨੂੰ ਪੈ ਸਕਦਾ ਜੇ ਆਪਾਂ ਲੈਣਾ ਹੋਵੇ ਕੇਰੀਅਮ ਵੀ ਤੂੰ ਨੇ ਸਾਡੇ ਜਿਵੇਂ ਸਟੋਰੇਜ ਵਾਲੇ ਟੈਂਕ ਹਾਂਜੀ ਤੇ ਬਟ ਲੈਣਾ ਹੋਵੇ ਜੇ ਆਪਾਂ ਫਿਰ ਕਿੰਨੇ ਦਾ ਪਊਗਾ ਆਪਾਂ ਨੂੰ ਆਈ ਥਿੰਕ 45-500 ਦਾ ਕੰਪਲੀਟ ਹੈ 45-500 ਦਾ ਕੰਪਲੀਟ ਹੈ ਥੱਲੇ ਕਾਪੜ ਵਗੈਰਾ ਵੀ ਸਾਰਾ ਕੁਝ ਬਣਿਆ ਹੋਇਆ ਕੰਪਲੀਟ ਨੇ ਜਿਹੜੇ ਸਿਰਫ ਫਿਸ਼ਸ ਪਈਆਂ ਹੋਈਆਂ ਓਕੇ ਇਹ ਮਤਲਬ ਇਹਦੇ ਵਿੱਚ ਡੈਕੋਰੇਸ਼ਨ ਵੀ ਹੋਣ ਵਾਲੀ ਹੈਗੀ ਆ ਹਨਾ ਕੀ ਬਾਤ ਹੈ ਤੁਹਾਨੂੰ ਅੱਗੇ ਦਿਖਾਣੇ ਆ ਜਿਹੜੇ ਕੰਪਲੀਟ ਸੰਪ ਕੁਵੇਰੀਆਂ ਆ ਕੇ ਆ ਦੇਖੋ ਯਾਰ ਕੀ ਬਾਤ ਹੈ ਕੇਰੀਅਮ ਕਿੰਨਾ ਸੋਹਣਾ ਵਾ ਫਿਲਟਰ ਨੀਚੇ ਹੁੰਦੇ ਨੇ ओके फिल्टर नीचे लगे होंगे ने ते ए थले कबड़ बनी हुई है वीरे सारिया कंपनी दे ही बनी हुई है अच्छा कंपनी दे ठीक है वीरे सारा ते ए अनकंप्लीट है इस तरह मतलब खाली है जी ठीक है वीरे तेरा प्राइस किया ये ऊपर ही टैग ओके एदा ऊपर ही टैग लगया होया वा देख सकदे हो हां ना ते काफी बड़ा साइज नाले बढ़िया जेन्युइन रेट ते आपा नु मिल रिया वा ते आपा थोड़ा या 2500 तो जिवें स्टार्टिंग शुरू है 2500 केरियम तो स्टार्ट होया ना एक बारी आपा नु दिखाओ हां जी 25 वाला दिखाओ आपा नु एक बारी ते काफी मेरे वीर भरा हाँ जी ते इधरले पासे देखो यार कितनी सोहनी अपने वे केरियम मिल रहे ने है ना देखो तुसी देख सकदे हो क्या बात है कितनी सोहनी क्वालिटी है मतलब देख सकदे हो लाइटिंग वगैरह भी कितनी सोहनी की हुई है ना ते मतलब अखां नूं ना बहुत ज्यादा फील वधिया वधिया फील हुंदा वा जदों आपां इह कलरिंग दे विच लाइटिंग देखदे हां लाइट कलरिंग दे विच लाइटिंग तुहानूं मिल जूगी है ना ते तुसी आ देखो यार इधरले पासे भी अपने कोल गोल्ड फिश है शायद गोल्ड फिश आ ते देख सकदे हो यार काफी वधिया लग रहा वा ते बाकी देख सकदे हो उपर डेकोरेशन दा भी समान काफी ज्यादा वधिया पिया होया वा आ देखो यार है ना ये अपनी मूर्ति बौद्धा जी की शायद है ना तो अगे भी आने आप थोड़े जहाँ होर तो आ देखो यार क्या बात है तो पिछे देखो यार कितनी सोहनी अपनी किश्ती बनी हुई है ना तो आ देखो यार कितने सोहने सोहने आइटम अपने को मिल जा रही ने मतलब यार काफ़ी ज़्यादा जो अपना सिस्टम हैगा अपन इतों ही मिल जूगा तो फीड वगैरह वास्ते भी आ देखो यार काफ़ी कुछ अपन इतने मिलता पाया वा है ना तो देख सकते हो यार आ देखो क्या बात है ना जो ये केरियम के पई होगी बहुत सोहनी लगेगी तो ये बबल वगैरह भी निकलते होंगे है ना तो इधरले पास देखो यार ये मतलब ये बहुत वधिया वा फिश अपना ये घर बना लेंदी होंगी मतलब एडजस्ट हो जाती होंगी यह प्रोडक्टा के है ना तो आप थोड़ा जहाँ होर गया भी दिखाओ अपना हूँ कि केरियम है ना मीडियम साइज के आ गए बगैर टेबल भी ने प्राइस की है भी पूरे का ओके 14,000 देखो प्राइस नाल लगे हुए ने क्या बात है विद टेबल मिलूगा आपां नूं पूरा सेटअप मिल जूगा है ना विदाउट टेबल भी हुंदे ने ओके हाँ जी तो आ देखो यार कितना सोहना लग रहा वा क्या बात है लाइटिंग देखो कितनी सोहनी की गई है ना देखना सेंटर व्यू वाला क्या बात है सेंटर टेबल साडा इंडियन टेबल बनया होया क्या बात है जेड़ा इंडियन टेबल बनया होया वा सेंटर टेबल पैकिंग करनी है इस तरह हां जी तो जेड़ी हां जी पेपर वर्क करना है कोई ते एज ए टेबल भी यूज कर क्या बात है देख सकते हैं ऐसे टेबल तो यूज कर सकते हो काफी बढ़िया वा है ना ते नाल अपनी थले देखो पूरा सेटअप कितना बढ़िया तैयार किया गया वा हां जी कंप्लीट ऑन कंप्लीट सी है वो ठीक है वीरे इहदा प्राइस भी आपां नूं किन्ना पै रिहा वा 1,25,000 है ना पूरे का 1,25,000 का आपां नूं देखो यार कितना वधिया मिलता पिया वा ते काफी वड्डा साइज है वीरे ना ये तो काफी वड्डा चौड़ा फैलिया होया वा हां जी ਤੁਸੀਂ ਮਤਲਬ 3 ਸਾਲ ਤੋਂ ਐਡੇ ਐਡੇ ਵੱਡੇ ਸਾਈਜ਼ ਜਿਹੜੇ ਸੰਪ ਅਕਵੇਰੀਅਮ ਵੇਚ ਰਹੇ ਨੇ ਕੋਈ ਨਹੀਂ ਵੇਚਦਾ ਹੈਗਾ ਇਹਦੇ ਲਈ ਇਹ ਸਿਰਫ ਤੁਸੀਂ ਇਹ ਨੰਬਰ ਲੈਣਾ ਪੈਂਦਾ ਹੈ ਸਾਡਾ ਨੰਬਰ ਵੀ ਹੈ ਓਕੇ ਓਕੇ ਸਾਰਾ ਉਹਦੇ ਥਰੂ ਹੀ ਆਉਂਦਾ ਸਰ ਓਕੇ ਓਕੇ ਤੇ ਬਾਕੀ ਦੇਖ ਸਕਦੇ ਹੋ ਇਹਦੇ ਵਿੱਚ ਤੁਸੀਂ ਆਪਣੀ ਸਲੋ ਹਾਈ ਜਿਹੜੀ ਮਰਜ਼ੀ ਮੀਡੀਅਮ ਦੀ ਫਿਸ਼ ਰੱਖ ਸਕਦੇ ਹੋ ਹਨਾ ਤੇ ਆਪਾਂ ਥੋੜਾ ਜਿਹਾ ਹੋਰ ਅੱਗੇ ਆਨੇ ਆ ਹੁਣ ਆਪਾਂ ਨੂੰ ਕੋ ਦੇਖੋ ਯਾਰ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲ ਜਾ ਰਹੀ ਹੈ ਹਨਾ ਤੇ ਆ ਦੇਖੋ ਯਾਰ ਕਿੰਨਾ ਸੋਹਣਾ ਅਕਵੇਰੀਅਮ ਆ ਤੇ ਇਹਦਾ ਪ੍ਰਾਈਸ ਹੈਗਾ ਵਾ ਵੀਰੇ 30,000 ਪ੍ਰਾਈਸ ਇਹਦਾ 30,500 ਹਨਾ 30,500 ਦਾ ਪ੍ਰਾਈਸ ਆ ਦੇਖੋ ਯਾਰ ਸਾਰੀ हर एक अकेरियम के उत्ते मैनशन किया गया वा प्राइज कई बार अपन है ना कलाइंट्स पूछने लग जाते हैं करके तो इधर पास देखो यार डेकोरेशन कितनी सोहनी की गई है ना क्या बात है तुम ये जो मच्छियां वगैरह पाओगे ये होर भी ज़्यादा सोहना दिखने लग जूगा है ना तो फिलहाल हले इदी देखो खाली आ तो जो ये भरिया होगा ना उदो यह दुगना सोहना लगन लग जूगा तुम सारे तो इधरले पास भी आप दिखाने देखो कि सोहने सोहने अकेरियम पे ने भी यदा अपना साइज कि वा 31 ठीक है 2.5 फुट चौड़ा लंबा ठीक है 2.5 फुट जो अपना लंबा वा तो चौड़ा भी कि होंगे वा
15 इंच चौड़ा हुंदा वा ते बाकी देखो जे सोले थल्ले भी किन्नी सोहनी अपनी अलमीरा बनाई गई है हैना अंडर साइज क्या बात है डेकोरेशन चेक करो एक बारी तुसीं आ देखो आ सवा तीन फुट दे विच आ गया वा ते बाकी किन्ना सोहना लग रिहा वा यार हैना ते अगे देखो यार ओह वाला दा दे विच ही हां जी 4 फुट दा मॉडल ते इहदा प्राइस वीरे की आ 60,000 ठीक है आ देखो यार 60,000 रुपए विच आपां ने वाला मिलदा पिया वा ते उपर वीरे कुछ लिखिया होया वा ओनली इदा देख सकदे हो यार हैना इधरले पास एक बार चेक करो यार क्या बात है कितना सोहना ये डेकोरेशन का समान जो है वा लगाया गया वा देखो कितना सोहना वा तो बाकी अपनी फिशा वगैरह जो निके निके घूमे कि सोहनिया लगन गए है ना तो ये ले सकते हो क्या देखो अच्छा भाई टच आओ कि वीरे ठीक है टच लगा के खुल दिया हाँ जी इस तरह ही बड़े सिस्टम है देखो इन्होंने हाँ जी क्या बात है आ देखो वीरे की कहते नीचे वाले ਸੰਪ ਕਹਿੰਦੇ ਆ ਫਿਲਟਰ ਸਿਸਟਮ ਨੂੰ ਇਹਦੇ ਸੰਪ ਕਹਿੰਦੇ ਜਿਹੜਾ ਨੀਚੇ ਹੀ ਹੁੰਦਾ ਹੈ ਮੀਡੀਅਮ ਦੇ ਸਾਈਜ਼ ਦੇ ਅਕੋਰਡਿੰਗ ਵੱਡਾ ਜਿਹੜਾ ਬਹੁਤ ਜਲਦੀ ਇਹਨਾਂ ਦੀ ਮੇਨਟੇਨੈਂਸ ਦੀ ਲੋਡ ਨਹੀਂ ਪੈਂਦੀ ਸਰਵਿਸ ਵਗੈਰਾ ਪਾਣੀ ਚ ਇਹਦੀ ਕਈ ਕਈ ਮਹੀਨੇ ਚਾਰ ਚਾਰ ਪੰਜ ਪੰਜ ਮਹੀਨੇ ਯਾਰ ਕੀ ਬਾਤ ਹੈ ਨਾ ਦੇਖੋ ਆਪਾਂ ਨੂੰ ਕਿੰਨੀ ਨੋਲੇਜ ਵੀ ਮਿਲਦੀ ਪਈ ਆ ਤੇ ਯਾਰ ਇਹਨਾਂ ਦੀ ਮੇਨਟੇਨੈਂਸ ਘੱਟ ਹੈ ਜਿਹੜੇ ਸੰਪ ਅਕਵੇਰੀਅਮ ਨੇ ਜਾਂ ਜਿੰਨੇ ਵੀ ਵੱਡੇ ਸਾਈਜ਼ ਦੇ ਨੇ ਉਹ ਇਸ ਤੋਂ ਵੀ ਵੱਡੇ ਦਿਖਾਉਣਗੇ ਓਕੇ ਓਕੇ ਤੇ ਮਤਲਬ ਆਪਾਂ ਨੂੰ ਮੇਨਟੇਨੈਂਸ ਮਤਲਬ ਇਹ ਸਾਲ ਦੇ ਵਿੱਚ ਕਿੰਨੀ ਵਾਰੀ ਸਾਫ਼ ਕਰਨਾ ਪੈਣਾ ਇਦਾਂ ਆਪਾਂ ਹੀ ਕਰਨਾ ਹੋਵੇ ਦੋ ਤੋਂ ਤਿੰਨ ਵਾਰੀ ਇੱਕ ਸਾਲ ਦੇ ਵਿੱਚ ਯਾਰ ਦੇਖੋ ਕੀ ਬਾਤ ਹੈ मतलब इन्हें फिल्टर नहीं साफ करी जाना पूरे साल दे विच पानी क्या बात है सिर्फ आपा पानी पाई जाना वा ते अपने आप क्लीन हो जाना वा आपां नूं बार बार करन दी लोड़ ही नहीं हैगी है ना क्या बात है इहदे विच भी सेम वड्डा संप लग्या होया वा एक बार आपां तक दिखा दिंदे आ तुहानूं ते आ देखो यार है ना एक बारी चेक करो क्या बात है बहुत सोहना लगदा पिया वा देखो यार एक बारी एक्वेरियम है ना मतलब आईज़ भी रिलैक्स हो रही ने देखे जो आप फिश वगैरह पावे उदो होर भी ज्यादा वधिया लगेगा है ना तो आप हाँ जी छोटे साइज आप देखो मिल जा रहे हैं सारे आ देखो यार साइज चेक करो अपने को पूरा गाइड करके तुम देंगे सारे एक्वेरियम यह तो वीरे प्राइस की है सब तो वड्डा सेट जिहड़ा तुसीं कदी देखिया नहीं होना लुधियाने दे विच किसी कोल भी ते आ वीर उहनां दे कोल हैगा वा साइज़ देखो कितना वड्डा साइज़ आ देख सकते हो यार कितना सोहना लगता पिया आईज़ बिल्कुल 870 लीटर ਇਹਦੇ ਵਿੱਚ ਪਾਣੀ ਹੋਲਡ ਕੀਤਾ ਹੋਇਆ ਨੇ ਕੀ ਬਾਤ ਹੈ ਨਾ ਹੀ ਥੱਲੇ ਪਾਣੀ ਇਹਦੇ ਆਉਂਦਾ ਉਹਨਾਂ ਹੀ ਥੱਲੇ ਕੀ ਬਾਤ ਹੈ ਦੇਖ ਸਕਦੇ ਹੋ ਯਾਰ ਹਨਾ ਇੱਕ ਵਾਰ ਤੁਸੀਂ ਖੋਲ ਕੇ ਦਿਖਾ ਦਿਓ ਵੀਰੇ ਆ ਦੇਖੋ ਯਾਰ ਆਪਾਂ ਨੂੰ ਖੋਲ ਕੇ ਵੀ ਦਿਖਾ ਰਹੇ ਵੀਰਿਓ ਨਹੀਂ ਤੇ ਸੰਪ ਦੇਖੋ ਯਾਰ ਪੂਰਾ ਕੀ ਬਾਤ ਹੈ 1 ਸਾਲ ਦੇ ਵਿੱਚ ਆਈਡੀਆ 2 ਵਾਰੀ ਇਹਨੂੰ ਲੋਡ ਪੈਂਦਾ ਹੈ ਹਾਂਜੀ ਸਫਾਈ ਦੀ ਕੀ ਬਾਤ ਹੈ 1 ਸਾਲ ਦੇ ਵਿੱਚ ਸਿਰਫ 2 ਵਾਰੀ ਤੁਹਾਨੂੰ ਸਫਾਈ ਦੀ ਲੋਡ ਪੈਣੀ ਆ ਥੱਲੇ ਥੱਲੇ ਦਾ ਮੀਡੀਆ ਸਾਫ ਹੋਏਗਾ ਸੰਪ ਦਾ ਫਿਲਟਰ ਸਾਫ ਜਿਹਨੂੰ ਕਹਿੰਦੇ ਆ ਅਸੀਂ ਓਕੇ ਕੀ ਬਾਤ ਹੈ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਯਾਰ ਇਹਦੇ ਵਿੱਚ ਸਾਰੀ ਇੰਪੋਰਟੈਂਟ ਬਹੁਤ ਅਸੀਂ ਕਲੈਕਸ਼ਨ ਕਰਦੇ ਆ ਜੀ ਹਾਂਜੀ ਬਹੁਤ ਜ਼ਿਆਦਾ ਡੈਕੋਰੇਸ਼ਨ ਰੇੜੀਆਂ ਵਿੱਚ ਕਰਨ ਲਈ ਦੇਖੋ ਹਰ ਇੱਕ ਤਰ੍ਹਾਂ ਦੀ ਆਪਾਂ ਨੂੰ ਡੈਕੋਰੇਸ਼ਨ ਦੇ ਪਲਾਂਟਸ ਵਗੈਰਾ ਤੇ ਡੈਕੋਰੇਸ਼ਨ ਦਾ ਸਮਾਨ ਆਪਣੇ ਮਾਡਲ ਵਗੈਰਾ ਮਿਲਦੇ ਪਏ ਨੇ ਹਨਾ ਤੇ ਆ ਦੇਖ ਸਕਦੇ ਹੋ ਆਪਣੇ ਬੁੱਧੇ ਦੀ ਮੂਰਤੀ ਪਈ ਆ ਹਨਾ ਤੇ ਆਪਣੀ ਹੋਰ ਹਰ ਇੱਕ ਤਰ੍ਹਾਂ ਦੀ ਆਪਾਂ ਨੇ ਕੋਲ ਡੈਕੋਰੇਸ਼ਨ ਦਾ ਸਮਾਨ ਤੇ ਦੇਖੋਗੇ ਹਾਂਜੀ ਪਾਸੇ ਡੈਕੋਰੇਸ਼ਨ ਦੇ ਹੋਰ ਇਹ ਸਾਰੀ ਲਾਈਨ ਦਿਖਾਓ ਹਾਂਜੀ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਡੈਕੋਰੇਸ਼ਨ ਦਾ ਸਮਾਨ ਦੀ ਲਾਈਨ ਦਿਖਾ ਦਿੰਦਾ ਮੈਂ ਵੀਰੇ ਆਪਾਂ ਨੂੰ ਉਹਦਾ ਆਈਡੀਆ ਦੱਸ ਦੇ ਇੱਕ ਵਾਰੀ ਸਟਾਰਟਿੰਗ ਪ੍ਰਾਈਸ ਕੀ ਆ ਆਪਣੀ ਡੈਕੋਰੇਸ਼ਨ ਦੇ ਸਮਾਨ ਦਾ ਜਿੱਦਾਂ ਹੁਣ ਮੈਂ ਦੇਖ ਰਿਹਾ ਸੀਗਾ ਛੋਟਾ ਜਿਹਾ ਪੌਦਾ ਜਿਹਾ ਪਿਆ ਆਈਡੀਆ ਹੋ ਜੂਗਾ 30 ਰੁਪਏ ਦਾ ਸਟਾਰਟਿੰਗ ਆ ਕੀ ਬਾਤ ਹੈ 30 ਰੁਪਏ ਤੋਂ ਆਪਾਂ ਨੂੰ ਸਟਾਰਟਿੰਗ ਦਾ ਡੈਕੋਰੇਸ਼ਨ ਸਮਾਨ ਮਿਲ ਜੂਗਾ ਤੇ ਬ੍ਰਾਂਡਡ ਨੇ ਸਾਈਜ਼ ਇਹਨਾਂ ਦੇ ਵਿੱਚ ਕੁਆਲਿਟੀ ਕੀ ਬਾਤ ਹੈ
देखो ये अपन ब्रांडेड समान मिलता वा हर एक प्रोपर तरीके दे नाल देख सकते हो अपर प्लांट वगैरह भी काफ़ी टंगे हुए हैं तो आ चेक करो यार है ना कितना क्यूट ही लगता पाया वा तो आप थोड़ा जहा होर अगे आने देख सकते हो यार देखो क्या बात है डेकोरेशन का समान कितना सोहना वा तो आ देखो यार कितना सोहना जिदा ना वो लग रहा वा जो अपने पुराने कार्टून आते हैं अपने स्पंच बॉब के इदा के घर होंगे सके तो काफ़ी सोहना लगता पाया इधर पास स्केलेटन का अपने देखो डेकोरेशन वाला भी जी अपनी बबल वगैरह भी निकल सकते हैं इन्होंने खर्चा किन्ना आ जाता वा आ देखो यार अपने हर एक तरह की फीड मिल जा रही है आ पाई ने सारी फीड वगैरह ते बाकी मेरे प्राइस दसो अपना स्टार्टिंग प्राइस की है फीड दा छोटा जिया जिवें तुसी 2 फुट दा रखया होया है हां जी ये 6500 ਦੇ ਵਿੱਚ ਵੀ ਰੱਖਿਆ ਹੋਇਆ ਹਾਂ ਜੀ 10 ਤੋਂ 12 ਫਿਸ਼ਸ ਦੀ ਕਪੈਸਿਟੀ ਹੁੰਦੀ ਹੈ ਇਹਨਾਂ ਦੀ ਹਾਂ ਜੀ ਤੁਹਾਡਾ ਦਿਨ ਵਿੱਚ 4 ਤੋਂ 5 ਰੁਪਏ ਬਹੁਤ ਵਧੀਆ ਫੀਡ ਲਗਾ ਕੇ ਚੱਲੋ ਵੀ ਜਿਹਦੇ ਨਾਲ ਹਾਂ ਜੀ ਸਾਲੋ ਸਾਲ ਫਿਸ਼ ਚੱਲਦੀ ਹੈ ਕੀ ਬਾਤ ਹੈ 4 ਤੋਂ 5 ਰੁਪਏ ਦੀ ਇੱਕ ਦਿਨ ਦੀ ਆਪਾਂ ਫੀਡ ਸਾਲ 1.5 ਸਾਲ ਇਸ ਤੋਂ ਪਲੱਸ ਵੀ ਲਾਈ ਸਾਡੇ ਉਹਦੇ ਵਿੱਚ 3-3 ਤੋਂ 5-5 6-6 ਸਾਲ ਪੁਰਾਣੀਆਂ ਫਿਸ਼ਸ ਨੇ ਸਾਹਮਣੇ ਆਪਣੇ ਜਿਹੜੇ ਸਾਹਮਣੇ ਵਾਲੇ ਕੇਰੀਅਮ ਦੀਆਂ ਤੇ ਤੁਹਾਡੇ ਖੁਦ ਦੀਆਂ ਪਾਲੀਆਂ ਹੋਈਆਂ ਜਿਹੜੀਆਂ ਠੀਕ ਹੈ ਵੀਰੇ ਆਪਾਂ ਨੂੰ ਇੱਕ ਵਾਰੀ ਨੋਲੇਜ ਦਿਵੋ ਫਿਸ਼ਾਂ ਬਾਰੇ ਨਾ ਆਪਾਂ ਥੋੜੀ ਨੋਲੇਜ ਲੈਣੇ ਚਾਹੁੰਦੇ ਆ ਤੇ ਇੱਕ ਵਾਰ ਥੋੜਾ ਦੱਸ ਦੋ ਆਪਾਂ ਨੂੰ ਕਿਹੜੀ-ਕਿਹੜੀ ਬਰੀਡ ਆ ਉਹ ਇੱਕ ਵਾਰੀ ਹਨਾ ਉਹਦੇ ਦੱਸ ਦੋ ਇੱਕ ਵਾਰੀ ਤੇ ਆਪਾਂ ਯਾਰ ਇਧਰਲੇ ਪਾਸੇ ਦੇਖਦੇ ਆ ਤੇ ਕਾਫੀ ਆਪਾਂ ਨੇ ਫਿਲਟਰ ਵਗੈਰਾ ਵੀ ਦੇਖੋ ਪਏ ਨੇ ਇਧਰ ਨੂੰ ਤੇ ਦੱਸ ਵੀਰੇ ਆਪਾਂ ਨੂੰ ਹਾਂ ਹਨਾ ਵੀ ਚਲਾ ਦੇ ਛੋਟਿਆਂ ਦੀ ਕਿਵੇਂ ਕਰਦੇ ਆ बटर कुफेरी देखो यार कितना सोना यार देखो इधर कलर कितना बढ़िया वा ते बाकी देख सकते हो यार कितना सोना पीस है ना ते भी ये प्राइस अच्छा जैगुआर भी है ये पीछे देखो एदी बैठी शांत हो के ते देख सकते हो भी ये प्राइस अपन फिर भी अपना आईडिया दसना हो किसी को कितने का पऊगा अपन एक पीस पेड़ दिखाने भी लगे ने जेडे आपां देखे आए हुणे आपां सोहनी लग रही है काफी वधिया लगदी पई आ ते वीर इहदा पेयर किन्ने दा वा 490 दा ਗੋਲਡ
छोटे साइज़ बहुत डिमांडेबल क्या बात है फिल्टर लगा के दूंगे फिल्टर लगा के ठीक है वीर सारा देखो यार डेकोरेशन पा के सारा कुछ फिल्टर वगैरह लाइटिंग वगैरह करके आ देखो आपां नूं 4500 रुपए दे विच ये वाला एक्वेरियम पै रहा वा ते बाकी देख सकते हैं ये भी 4500 रुपए दा है ये भी 4500 रुपए दा ते क्या बात है हैना ते नीचे भी अपने लगे हुए ने एक्वेरियम किन्ने सोहणे लगदे पए ने यार हैना हर एक एक्वेरियम देखो किन्ना सोहणा डेकोरेशन कीती गई है हैना ते काफी वधिया डिमांड इहनां दी हुंदी आ ते वीर इहदा साइज अपना 32 अपना साइज की है वीर इहदा छोटा जिहा आई थिंक 1 फीट दा होवेगा बाउल भी बहुत ज्यादा बंदे रखदे ने आ देखो यार आपां बाउल दे साइज़ जिहड़े हैगे ने मिल जा रहे ने ते आ देखो अपने कोल ਇਹ ਹੈਗਾ ਵਾ ਥੋੜਾ ਛੋਟੇ ਸਾਈਜ਼ ਦੇ ਵਿੱਚ ਹੈ ਮਿਡ ਸਾਈਜ਼ ਦੇ ਵਿੱਚ ਹੈ ਫਿਰ ਵੱਡੇ ਲਾਰਜ ਦੇ ਸਾਈਜ਼ ਦੇ ਵਿੱਚ ਹੈ ਤੇ ਵੀਰੇ ਸਟਾਰਟਿੰਗ ਪ੍ਰਾਈਸ ਕਿੰਨਾ ਹੁੰਦਾ ਬਾਊਲ ਦਾ 90 ਤੋਂ ਸਾਡੇ ਕੋਲ ਛੋਟਾ ਜਿਹਾ ਸ਼ੁਰੂ ਹੋ ਜਾਂਦਾ ਖਾਲੀ ਬਾਊਲ ਓਕੇ ਠੀਕ ਹੈ ਵੀਰੇ ਇਹਦੇ ਵਿੱਚ ਹੋਰ ਸ਼ੇਪ ਵੀ ਨੇ ਕੁਝ ਅੱਗੇ ਡਿਸਪਲੇ ਨੇ ਹਾਂਜੀ ਤੇ ਬਾਊਲ ਇੱਕ ਟੈਂਪਰੇਰੀ ਜਿਵੇਂ ਚੀਜ਼ ਕਹਿ ਸਕਦੇ ਆ ਜਾਂ ਚੱਲ ਵੀ ਜਾਂਦੀ ਹੈ ਦੇ ਹਿਸਾਬ ਨਾਲ ਵੀ ਅਸੀਂ ਗਾਈਡ ਕਰ ਦਿੰਦੇ ਆ ਓਕੇ ਵੀਰੇ ਜਿਹੜੇ ਬਾਊਲ 'ਚ ਵੀ ਜੋ ਰਹਿ ਸਕੇ ਹਾਂਜੀ ਵੀ ਉਹਦੇ 'ਚ ਵੀ ਐ ਨਹੀਂ ਵੀ ਜ਼ਬਰਦਸਤੀ ਵੀ ਕਿਹੜੀ ਫਿਸ਼ ਉਹਨੂੰ ਵੀ ਦੱਸ ਦਿੰਦੇ ਆ ਬਗੈਰ ਆਕਸੀਜਨ ਦੇ ਹਾਂਜੀ ਹਾਂਜੀ ਦੇ ਹਿਸਾਬ ਨਾਲ ਕਿਹੜੀ ਅੱਛੀ ਲੌਂਗ ਟਾਈਮ ਥੋੜੀ ਸਰਵਾਈਵ ਕਰ ਹਾਂਜੀ ਤੇ ਕਿਆ ਬਾਤ ਆ ਆਪਾਂ ਨੂੰ ਵੀਡੀਓ ਨੇ ਕਾਫੀ ਨੌਲੇਜ ਦਿੱਤੀ ਦੀ ਆਪਾਂ ਨੂੰ ਇੱਕ ਫਿਸ਼ ਵੇਰੀ ਆ ਦੱਸਿਓ ਆਪਾਂ ਨੂੰ ਕਾਫੀ ਵਧੀਆ ਲੱਗ ਰਹੀ ਪਈ ਇਹਵਲੀ ਫਿਸ਼ ਹੁਣ ਕਿਸੇ ਦੀ ਬਹੁਤ ਡਿਮਾਂਡ ਆਈ ਸੀ ਹਾਂਜੀ 3-4 ਸਾਲ ਪੁਰਾਣਾ ਹੈ ਪੀਸ ਪਾਲੇ ਹੋਏ ਉਹਨਾਂ ਦਾ ਤੁਸੀਂ ਉਹਨਾਂ ਦਾ ਬਿਮਾਰ ਸੀ ਬਹੁਤ ਠੀਕ ਕਰ ਦਿੱਤੀ ਹੈ ਸਾਡੇ ਕੋਲ ਮੈਡੀਕਲ ਇਹ ਡਾਕਟਰ ਟੈਂਕ ਹੈ ਜੀ ਮਤਲਬ ਡਾਕਟਰ ਟੈਂਕ ਇਹ ਸਾਡੇ ਸਾਰੇ ਡਾਕਟਰ ਟੈਂਕ ਨੇ ਕਿਆ ਬਾਤ ਹੈ ਬਿਲਕੁਲ ਠੀਕ ਹੋ ਗਈ ਉਹਨਾਂ ਦੀ ਮੇਰੇ ਕੋਲ 2-2.5 ਮਹੀਨੇ ਤੋਂ ਪਈ ਹੈ ਓਕੇ ਠੀਕ ਹੈ ਵੀਰੇ ਦੇਖੋ ਯਾਰ ਆਪਾਂ ਨੂੰ ਡਾਕਟਰ ਟੈਂਕ ਵੀ ਵੀਰੇ ਨੇ ਨਜ਼ਰ ਵੀ ਨਹੀਂ ਆਉਂਦਾ ਸੀ ਆਈਸ ਦੀ ਪ੍ਰੋਬਲਮ ਸੀ ਤੇ ਹਾਂਜੀ ਸਟ्रेस ਵਿੱਚ ਸੀ ਸਾਰਾ ਠੀਕ ਹੋ ਗਈ ਕਿਆ ਬਾਤ ਹੈ ਦੇਖੋ ਯਾਰ ਨਾਲ ਦੇ ਨਾਲ ਆਪਣੇ ਵੀਰੇ ਨੇ ਹਨਾ ਨਾਲ ਟ੍ਰੀਟਮੈਂਟ ਵੀ ਕਰਦੇ ਨੇ ਦੇਖ ਸਕਦੇ ਹੋ ਹਰ ਇੱਕ ਫਿਸ਼ ਦਾ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ 7 ਸਾਲ ਪੁਰਾਣੀ ਫਿਸ਼ ਸੀਗੀ ਤੇ ਉਹ ਆਪਣੇ ਹੁਣ ਚੱਲਣ ਫਿਰਨ ਲਗਾਤੀ ਦੇਖ ਲਓ ਵੀਰੇ ਉਹਨਾਂ ਨੇ ਕਿਆ ਬਾਤ ਹੈ ਤੇ ਕਾਫੀ ਵਧੀਆ ਵੀਰੇ ਉਹਨਾਂ ਦੇ ਕੋਲ ਇਦਾਂ ਹਨਾ ਹਰ ਇੱਕ ਤਰੀਕੇ ਦਾ ਸਮਾਨ ਮਿਲ ਜਾ ਰਿਹਾ ਵਾ ਹਰ ਇੱਕ ਤਰੀਕੇ ਦੀ ਮਤਲਬ ਆਪਾਂ ਨੂੰ ਚੀਜ਼ ਮਿਲ ਜਾ ਰਹੀ ਹੈ ਜਦੋਂ ਮਰਜ਼ੀ ਆ ਕੇ ਲੈ ਸਕਦੇ ਹੋ ਤੇ ਆ ਦੇਖ ਸਕਦੇ ਹੋ ਯਾਰ ਕਿੰਨਾ ਸੋਹਣਾ ਜਿਹੜਾ ਆਪਣਾ ਐਕੁਆਰੀਅਮ ਹੈਗਾ ਵਾ ਤੇ ਇਹਦਾ ਪ੍ਰਾਈਸ ਜਿਹੜਾ ਹੈਗਾ ਵਾ ਵੀਰੇ ਪ੍ਰਾਈਸ ਦੱਸੋ ਆਪਾਂ ਨੂੰ ਕੀ ਹੈ ਹਨਾ ਇਹਦਾ ਇਹਦਾ ਪ੍ਰਾਈਸ ਦੱਸੋ ਵੀਰੇ 28000 ਰੁਪਏ ਦਾ ਆਪਾਂ ਨੂੰ ਜਿਹੜਾ ਕੰਪਲੀਟ ਕਿਆ ਬਾਤ ਹੈ ਵੀ ਸ਼ੇਪ ਵੀਰੇ ਹਨਾ ਡੀ ਸ਼ੇਪ ਜਿਹੜਾ ਹੈ ਐਕੁਆਰੀਅਮ ਇਧਰਲੀ ਸਾਈਡ ਤੇ ਦੇਖੋ ਯਾਰ ਇੱਕ ਵਾਰੀ ਇਧਰ ਬਿਲਕੁਲ ਗੋਲ ਬਣਾਇਆ ਗਿਆ ਵਾ ਦੇਖੋ ਜਿਹੜਾ ਇਹਦਾ ਫਰੰਟ ਵਾਲਾ ਜਿਹੜਾ ਮਿਰਰ ਹੈਗਾ ਵਾ ਬਿਲਕੁਲ ਗੋਲ ਲਗਾਇਆ ਗਿਆ ਵਾ ਡੀ ਸ਼ੇਪ ਦੇ ਵਿੱਚ ਤੇ ਬਾਕੀ ਬਹੁਤ ਸੋਹਣਾ ਲੱਗਦਾ ਪਿਆ ਵਾ ਦੇਖ ਸਕਦੇ ਹੋ ਡੈਕੋਰੇਸ਼ਨ ਵੀ ਕਿੰਨੀ ਸੋਹਣੀ ਕੀਤੀ ਗਈ ਆ ਤੇ ਬਾਕੀ ਇਹਨੇ ਇੱਕ ਵਾਰੀ ਪਾਣੀ ਵਿੱਚ ਇਹਦੇ ਵਿੱਚ ਪਾਊਗਾ ਤੇ ਮੱਛੀ ਵਗੈਰਾ ਪਾਉਂਗੇ ਹਨਾ ਤੇ ਬਹੁਤ ਜ਼ਿਆਦਾ ਵਧੀਆ ਆਪਾਂ ਨੂੰ ਦੇਖਣ ਦੇ ਵਿੱਚ ਲੱਗੂਗਾ ਤੇ ਪਿੱਛੇ ਤੁਸੀਂ ਵਾਲਪੇਪਰ ਦੇਖ ਸਕਦੇ ਹੋ ਕਿੰਨਾ ਸੋਹਣਾ ਲਗਾਇਆ ਗਿਆ ਵਾ ਸਮੁੰਦਰ ਦੇ ਵਿੱਚ ਇੱਕ ਲੇਕ ਬਣਿਆ ਹੋਇਆ ਵਾ ਉਹਦੇ 'ਚ ਕਲਾਉਡਸ ਵਗੈਰਾ ਸਾਰਾ ਕੁਝ ਕਿਆ ਬਾਤ ਆ ਯਾਰ ਹਨਾ ਕਾਫੀ ਵਧੀਆ ਲੱਗਦਾ ਪਿਆ ਵਾ ਤੇ ਕਿਆ ਬਾਤ ਹੁਣ ਆਪਾਂ ਮਿਲਦੇ ਆ ਵੀਰੇ ਉਹਨਾਂ ਦੇ ਦੂਜੇ ਭਰਾ ਨੂੰ ਹਨਾ ਵੀਰੇ ਇੱਕ ਵਾਰੀ ਤੁਸੀਂ ਆਪਣੀ ਇੰਟਰੋਡਕਸ਼ਨ ਦਿਵੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਹਾਂਜੀ ਤੇ ਆਪਣਾ ਨਾਮ ਕੀ ਹੈ ਵੀਰੇ ਕਮਲਦੀਪ ਸਿੰਘ ਤੇ ਵੀਰੇ ਆਪਾਂ ਨੂੰ ਕਿੰਨੇ ਸਾਲ ਹੋ ਗਏ ਵੈਸੇ ਸ਼ੋਪ ਇਹ ਓਪਨ ਕੀਤੇ ਨੂੰ 35-37 ਸਾਲ ਹੋ ਗਏ ਆ ਮਤਲਬ ਤੁਹਾਡਾ ਇਹ ਪ੍ਰੋਫੈਸ਼ਨਲੀ ਇਹੀ ਕੰਮ ਆ ਹਨਾ ਤੇ ਬਾਕੀ ਪਹਿਲੇ ਹੋਰ ਵੀ ਸੀ ਬਟ ਹੁਣ ਪ੍ਰੋਫੈਸ਼ਨਲੀ ਇਹੀ ਓਕੇ ਤੇ ਵੀਰੇ ਆਪਾਂ ਨੂੰ ਜਿੱਦਾਂ ਹੁਣ ਦੇਖ ਸਕਦੇ ਹੋ ਹਨਾ ਮਤਲਬ ਇਹ ਫਿਸ਼ ਵਗੈਰਾ ਜਿੰਨੇ ਵੀ ਸਾਰੀਆਂ ਹੁੰਦੀਆਂ ਨੇ ਹਨਾ ਇਹ ਕਿੱਥੋਂ ਆਉਂਦੀਆਂ ਨੇ ਵੀਰੇ ਇੰਪੋਰਟ ਕਿੱਥੋਂ ਹੁੰਦੀਆਂ ਨੇ ਸਾਰੀ ਦਾ ਹੁੰਦਾ ਕੋਲਕਾਤਾ ਤੋਂ ਆਉਂਦੀ ਹੈ ਜੀ ਸਾਰੀ ਕੋਲਕਾਤਾ ਤੋਂ ਠੀਕ ਹੈ ਵੀਰੇ ਉਹ ਬਾਹਰੋਂ ਕੁਝ ਇੰਪੋਰਟ ਕਰਦੇ ਨੇ ਹਾਂਜੀ ਕੁਝ ਕੋਲਕਾਤਾ ਦੀਆਂ ਵੀ ਹੁੰਦੀਆਂ ਨੇ ਹਾਂਜੀ ਹਾਂਜੀ ਮੁੰਬਈ ਤੋਂ ਵੀ ਆਉਂਦੀਆਂ ਨੇ ਮਦਰਾਸ ਤੋਂ ਵੀ ਬੜਾ ਕੁਝ ਆਉਂਦਾ ਹੈ ਹਾਂਜੀ ਮੇਨਲੀ ਕੋਲਕਾਤਾ ਤੋਂ ਹਾਂਜੀ ਨੰਬਰ ਨੋਟ ਕਰੋ ਜੀ 950
100 3370 ਤੇ ਐਡਰੈਸ ਦੱਸੋ ਵੀਰੇ ਫਿਸ਼ ਪੈਰਾਡਾਈਜ਼ ਲੱਕੜ ਬਾਜ਼ਾਰ ਲੁਧਿਆਣਾ ਨੀਅਰ ਰੇਲਵੇ ਸਟੇਸ਼ਨ ਕੀ ਬਾਤ ਹੈ ਤੇ ਵੀਰੇ ਆਪਾਂ ਨੂੰ ਕੁਝ ਹੋਰ ਇਨਫੋਰਮੇਸ਼ਨ ਦੇਣੀ ਚਾਹੁੰਦੇ ਹੋ ਕੋਈ ਆਪਣੀ ਕਲਾਇੰਟਸ ਨੂੰ ਜਿਹੜੇ ਵੀ ਕਲਾਇੰਟਸ ਤੁਹਾਡੇ ਥਰੂ ਆਣਗੇ ਉਹਨਾਂ ਨੂੰ ਡਿਸਕਾਊਂਟ ਵੀ ਦੇਵਾਂਗੇ ਜੋ ਬੈਸਟ ਪ੍ਰਾਈਸ ਹੋਏਗਾ ਹਾਂਜੀ ਤੇ ਇਹਦਾ ਜੋ ਵੀ ਹੈ ਫੀਡਿੰਗ ਵਗੈਰਾ ਸਭ ਉਹ ਵੀ ਕੰਪਲੀਟ ਨਾਲ ਦੇਵਾਂਗੇ ਕੀ ਬਾਤ ਹੈ ਕੀ ਬਾਤ ਹੈ ਇੰਟਰੀ ਦੀ ਫੀਡ ਵੀ ਦੇਵਾਂਗੇ 15 ਤੋਂ 20 ਦਿਨ ਦੀ ਕੀ ਬਾਤ ਹੈ ਯਾਰ ਹਣ ਆਪਾਂ ਨੂੰ ਮਤਲਬ ਡਿਸਕਾਊਂਟ ਵੀ ਮਿਲੂਗਾ ਵੀਰ ਇਹਨਾਂ ਦੇ ਵੱਲੋਂ ਤੇ ਜੇ ਤੁਸੀਂ ਆਣਾ ਚਾਹੁੰਦੇ ਹੋ ਤਾਂ ਬਿਲਕੁਲ ਆ ਕੇ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ ਯਾਰ ਕਿਉਂਕਿ ਆਪਾਂ ਵਲੌਗ ਵੀ ਤਾਂ ਦੇਖ ਲੈਣੇ ਹੁੰਦੇ ਆ ਜਦੋਂ ਤੁਸੀਂ ਇੱਕ ਵਾਰੀ ਆ ਕੇ ਵੀਰ ਇਹਨਾਂ ਨੂੰ ਮਿਲੋਗੇ ਨੇਚਰ ਵੀ ਬਹੁਤ ਜ਼ਿਆਦਾ ਵਧੀਆ ਵਾ ਵੀਰ ਇਹਨਾਂ ਦਾ ਤੇ ਬਾਕੀ ਫਿਸ਼ ਵਗੈਰਾ ਬਿਲਕੁਲ ਗੁੱਡ ਕੰਡੀਸ਼ਨ ਦੇ ਵਿੱਚ ਆਪਾਂ ਨੂੰ ਮਿਲੂਗੀ ਕਈ ਵਾਰੀ ਕੀ ਹੁੰਦਾ ਵੀਰ ਥੋੜੀ ਜਿਹੀ ਫਿਸ਼ ਵਿੱਚ ਨਾ ਘੱਟ ਕੁਆਲਿਟੀ ਵਿੱਚ ਆਪਾਂ ਨੂੰ ਡੀਲਰ ਜਿਹੜੇ ਹੈਗੇ ਨਹੀਂ ਦੇ ਦਿੰਦੇ ਨੇ ਕਿਉਂਕਿ ਅੱਜ ਕੱਲ ਮੈਂ ਦੇਖਿਆ ਮਿਕਸ ਬਰੀਡ ਦੇ ਵਿੱਚ ਵੀ ਅੱਜ ਕੱਲ ਬਹੁਤ ਜ਼ਿਆਦਾ ਇਹਨਾਂ ਵਿੱਚ ਵੀ ਚੱਲਦਾ ਪਿਆ ਵਾ ਕੁਆਲਿਟੀ ਹੈ ਹਾਂਜੀ ਕੁਆਲਿਟੀ ਅਗਰ ਕਸਟਮਰ ਦੀ ਇੱਛਾ ਹੈ ਘੱਟ ਦੇ ਵਿੱਚ ਆਪਣਾ ਬਜਟ ਕਈ ਕਸਟਮਰ ਦੱਸ ਦਿੰਦੇ ਨੇ ਵੀ ਜਿਸ ਤਰ੍ਹਾਂ ਸਾਨੂੰ ਘੱਟ ਰੇਂਜ ਦੇ ਵਿੱਚ ਹਾਂਜੀ ਹਾਂਜੀ ਰੀਡ ਹੋ ਗਈ ਕੋਸ਼ਿਸ਼ ਪੂਰੀ ਹੁੰਦੀ ਹੈ ਵੀ ਉਹਨਾਂ ਨੂੰ ਪ੍ਰੋਵਾਈਡ ਕਰਕੇ ਦੋ ਕੀ ਬਾਤ ਹੈ ਤੁਸੀਂ ਦੇਖ ਸਕਦੇ ਹੋ ਵੀ ਜੋ ਪ੍ਰਾਈਸ ਦੱਸੇ ਨੇ ਪ੍ਰਾਈਸ ਚੇਂਜ ਵੀ ਹੁੰਦੇ ਰਹਿੰਦੇ ਨੇ ਥੋੜੇ ਦਿਨਾਂ ਬਾਅਦ ਤੇ ਫਿਸ਼ਸ ਦੇ ਤਾਂ ਖਾਸ ਕਰਕੇ ਐਵਰੀ ਵੀਕ ਚੇਂਜ ਹੁੰਦੇ ਨੇ ਐਵਰੀ ਵੀਕ ਸਾਈਜ਼ ਔਰ ਵੈਰਾਈਟੀ ਇੱਕੋ ਜਿਹੀ ਨਹੀਂ ਕਦੀ ਵੀ ਹੁੰਦੀ ਹੁਣ ਕੱਲ ਨਵਾਂ ਸਟਾਕ ਆ ਰਿਹਾ ਹੈ ਉਹਦਾ ਨਵਾਂ ਰੇਟ ਹੋਏਗਾ ਨੈਕਸਟ ਵੀਕ ਦਾ ਫੇਰ ਪ੍ਰਾਈਸ ਹੋਏਗਾ ਨਵਾਂ ਹੋਏਗਾ ਹਾਂਜੀ ਜੋ ਬੈਸਟ ਹੋਏਗਾ ਔਰ ਜੋ ਹੈਲਦੀ ਫਿਸ਼ਸ ਹੋਣਗੀਆਂ ਉਹੀ ਕਸਟਮਰ ਨੂੰ ਪ੍ਰੋਵਾਈਡ ਕਰੇਗੀਆਂ ਕੀ ਬਾਤ ਸਪੋਜ਼ ਕਈ ਵਾਰੀ ਹੁੰਦਾ ਹੈ ਕਿ ਕਈ ਕਸਟਮਰ ਬਾਹਰੋਂ ਫਿਸ਼ਸ ਬਾਈ ਕਰਦੇ ਨੇ ਪਰ ਜਲਦੀ ਮਰ ਜਾਂਦੀਆਂ ਹਾਂਜੀ ਸਾਡੇ ਕੋਲ ਉਸ ਚੀਜ਼ ਦਾ ਤੁਹਾਨੂੰ ਬੈਨੀਫਿਟ ਹੈ ਮਿਲੇਗਾ ਅਸੀਂ ਪਿੱਛੇ ਰੱਖੋ ਇੱਧਰ ਅਗਰ ਕਰੋਗੇ ਡਾਕਟਰੀ ਟੈਂਕ ਨੇ ਹਾਂਜੀ ਡਾਕਟਰ ਟੈਂਕ ਵੀ ਇਹਨਾਂ ਨੇ ਦਿਖਾਏ ਸੀਗੇ ਸਾਨੂੰ ਹਾਂਜੀ ਇਹਦੇ ਵਿੱਚ ਸਿਰਫ ਕੀ ਹੁੰਦਾ ਹੈ ਬਿਮਾਰ ਫਿਸ਼ਸ ਹੈ ਜਾਂ ਕੋਈ ਐਗਰੈਸਿਵ ਹੈ ਹਾਂਜੀ ਉਹ ਉਹਦੇ ਵਿੱਚ ਹੋਣਗੀਆਂ ਉਹ ਕਸਟਮਰ ਨੂੰ ਬਿਲਕੁਲ ਫਰੈਸ਼ ਸਟਾਕ ਦੇ ਵਿੱਚੋਂ ਬਿਮਾਰ ਜਾਂ ਐਗਰੈਸਿਵ ਨਹੀਂ ਦੇਵਾਂਗੇ ਹਾਂਜੀ ਉਹ ਪਰ ਇੱਥੇ ਇਮਾਨਦਾਰੀ ਨਾਲ ਅਸੀਂ ਡੀਲ ਕਰਦੇ ਹਾਂ ਸਾਰਿਆਂ ਦੇ ਨਾਲ ਹਾਂਜੀ ਹਾਂਜੀ ਤੇ ਫੀਡ ਵੀ ਸਭ ਤੋਂ ਬੈਸਟ ਇਹਨਾਂ ਨੂੰ ਦੱਸੀ ਦੀ ਵੀ ਜਿਹੜੀ ਤੁਹਾਡਾ ਪੈਟ ਵਧੀਆ ਚੱਲੇ ਤੇ ਅੱਛਾ ਸ਼ੌਂਕ ਬਣਿਆ ਰਹੇ ਕੀ ਬਾਤ ਹੈ ਕੀ ਬਾਤ ਹੈ ਵੀਰ ਇਹਨਾਂ ਦੇ ਸਾਥ ਨਾਲ ਬਹੁਤ ਵਧੀਆ ਵੀਡੀਓ ਜਿਹੜੀ ਹੈਗੀ ਆਪਣੀ ਬਣ ਚੁੱਕੀ ਹੋਈ ਆ ਤੇ ਵੀਰ ਇੱਕ ਵਾਰੀ ਨੇੜੇ ਆ ਜਾਓ ਹਨਾ ਤੇ ਵੀਰ ਇਹਨਾਂ ਦੇ ਹੁਣ ਆਪਾਂ ਜਿਹੜਾ ਵਲੌਗ ਹੈਗਾ ਵਾ ਅੱਜ ਦਾ ਉਹ ਆਪਾਂ ਇੱਥੇ ਖਤਮ ਕਰ ਦਿੰਨੇ ਆ ਜੇ ਵਲੌਗ ਵਧੀਆ ਲੱਗਿਆ ਹੋਊਗਾ ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜੁੜ ਦੱਸਿਓ ਤੇ ਲਾਈਕ ਵੀ ਕਰ ਦਿਓ ਸ਼ੇਅਰ ਵੀ ਕਰ ਦਿਓ ਤੇ ਆਪਣਾ ਜਿਹੜਾ ਕੰਟੈਕਟ ਨੰਬਰ ਹੈਗਾ ਵਾ ਆਪਣਾ ਦੱਸ ਦਿੱਤਾ ਹੋਇਆ ਵਾ ਤੇ ਫਿਲਹਾਲ ਆਪਾਂ ਫਿਰ ਵੀ ਜਿਹੜਾ ਕੰਟੈਕਟ ਨੰਬਰ ਹੈਗਾ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਜ਼ਰੂਰ ਕਰ ਦਾਂਗੇ ਟਾਈਟਲ ਦੇ ਵਿੱਚ ਵੀ ਕਰ ਦਾਂਗੇ ਤੇ ਵੀਡੀਓ ਪਰ ਵੀ ਕਰ ਦਾਂਗੇ ਤੇ ਕੋਈ ਜਾਣਾ ਕਮੈਂਟ ਨਾ ਮਾਰੇ ਕਿ ਨੰਬਰ ਨਹੀਂ ਦਿੱਤਾ ਹੈਗਾ ਤੇ ਕੋਈ ਗੱਲ ਨਹੀਂ ਬਾਕੀ ਫਿਰ ਵੀ ਜੇ ਕਿਸੇ ਨੇ ਇਨਕੁਆਇਰੀ ਹੋਊਗੀ ਤਾਂ ਨੰਬਰ ਤੇ ਕਾਲ ਕਰਕੇ ਮੇਰੇ ਪੁੱਛ ਸਕਦੇ ਆ ਨਾ ਕੀ ਬਾਤ ਹੈ ਆਪਣਾ WhatsApp ਨੰਬਰ ਵੀ ਦੇ ਸਕਦੇ ਹੋ ਕਿਸੇ ਨੂੰ 11 ਤੋਂ ਰਾਤੀ 9 ਵਜੇ ਦੋਨੋਂ WhatsApp ਵਾਲੇ ਜਿਹੜੇ ਆਪਣੇ ਨੰਬਰ ਵੀਡੀਓ ਨੇ ਦਿੱਤੇ ਆ ਦੋਨੇ ਦੇ ਦੋਨੇ ਆਪਣੇ WhatsApp ਦੇ ਉੱਤੇ ਹੈਗੇ ਨੇ ਜਦੋਂ ਮਰਜ਼ੀ ਆਪਣੀ ਜਿਹੜੀ ਆਪਣੀ ਪ੍ਰੋਬਲਮ ਹੋ ਸਕਦੀ ਆ ਕੋਈ ਵੀ ਜਿੱਦਾਂ ਕਈ ਵਾਰੀ ਬੰਦੇ ਜਿਹੜੇ ਇਸ ਟਾਈਮ ਜਿਹੜੇ ਦੇਖ ਰਹੇ ਨੇ ਉਹਨਾਂ ਨੇ ਪਾਲੀਆਂ ਹੋਈਆਂ ਨੇ ਪਹਿਲਾਂ ਤੋਂ ਹੀ ਤੇ ਤੁਸੀਂ ਦੇਖਿਆ ਹੋਣਾ ਮੈਂ ਇਹਦੇ ਲਈ ਪਾਸੇ ਟ੍ਰੀਟਮੈਂਟ ਵੀ ਵੀਡੀਓ ਨੇ ਕਰਦੇ ਆ ਤੁਸੀਂ WhatsApp ਦੀ ਪਿਕ ਵਗੈਰਾ ਭੇਜ ਕੇ ਡਿਸਕਸ਼ਨ ਕਰ ਸਕਦੇ ਆ ਆਪਣੀ ਫਿਸ਼ ਬਾਰੇ ਕੀ ਸਿਚੁਏਸ਼ਨ ਆ ਉਹਦੀ ਤੇ ਵੀਡੀਓ ਨੇ ਆਪਾਂ ਨੂੰ ਔਰ ਆਪਾਂ ਦੱਸਣਗੇ ਕਿ ਆਪਾਂ ਉਹਨਾਂ ਦਾ ਕੀ ਹੱਲ ਕਰ ਸਕਦੇ ਆ ਹਨਾ ਤੇ ਬਾਕੀ ਅੱਜ ਦਾ ਵਲੌਗ ਇੰਨੇ ਸੀਗਾ ਜੇ ਵਲੌਗ ਵਧੀਆ ਲੱਗਿਆ ਤਾਂ ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਲਾਈਕ ਵੀ ਕਰ ਦਿਓ ਸ਼ੇਅਰ ਵੀ ਕਰ ਦਿਓ ਤੇ ਥੈਂਕ ਯੂ ਸੋ ਮੱਚ ਫॉर ਵਾਚਿੰਗ ਬਾਏ ਥੈਂਕ ਯੂ